ਇਸੇ ਕਰਕੇ ਹੀ ਪੰਜਵ ਪਾਤਸ਼ਾਹ ਦੇ ਬਚਨਾਂ ਦੁਆਰਾ ਜੋ ਆਪਾਂ ਨੂੰ ਸਮਝ ਆਇਆ ਆਪਾਂ ਉਹ ਗਿਆਨ ਨੂੰ ਦ੍ਰਿੜ ਕਰ ਰਹੇ। ਰਾਤ ਆਪਾਂ ਗੁਰਮੁਖਾਂ ਪਾਸੋਂ
ਜੋ ਬਚਨ ਸਰਵਣ ਕੀਤੇ ਨੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ ਕਹੁ ਨਾਨਕ ਗੁਰ ਮੰਤਰ ਲੜਾਇਆ। ਉਹਨਾਂ ਨੇ ਆਪਾਂ ਨੂੰ ਗਿਆਨ ਦਿੱਤਾ ਵੀ ਸੁੱਖ ਲਿਆਇਆ ਬਾਹਰ ਕੀ ਆ ਜਿਸ ਦੇਸ਼ ਵਿੱਚ ਆਪਾਂ ਹੁਣ ਬੈਠੇ ਆ, ਜਿਸ ਦੇਸ਼ ਵਿੱਚ ਆਪਾਂ ਹੁਣ ਆਏ ਹਾਂ ਇਹ ਮਾਇਆ ਦਾ ਜਿਹੜਾ ਦੇਸ਼ ਹੈ। ਘਰ ਤੋਂ ਬਾਹਰ ਆਏ ਇਹ ਸੰਸਾਰ ਦੇ ਵਿੱਚ ਕਰਮ ਕਰਨ ਵਾਸਤੇ ਹੈ, ਇੱਥੇ ਰਹਿੰਦਿਆਂ ਹੋਇਆਂ ਵੀ ਆਪਾਂ ਸੁੱਖ ਲੈਣਾ ਹੈ ਆਨੰਦ ਲੈਣਾ ਹੈ। ਇਹ ਸ਼ਬਦ ਦਾ ਅਭਿਆਸ ਕਰਦਿਆਂ ਹੋਇਆਂ ਗੁਰੂ ਦਾ ਮੰਤਰ ਦ੍ਰਿੜ ਕਰਦਿਆਂ ਹੋਇਆਂ ਘਰ ਦੇ ਸੁੱਖ ਨੂੰ ਵੀ ਲੈਣਾ ਹੈ। ਇਹ ਸ਼ਬਦ ਦੁਆਰਾ ਹੀ ਅਸੀਂ ਇਹਨਾਂ ਗਿਆਨ ਇੰਦਰੀਆਂ ਨੂੰ ਵੀ ਆਪਣੇ ਵੱਸ ਵਿੱਚ ਕਰਨਾ ਹੈ। ਆਪਣੇ ਆਪ ਨੂੰ ਸਾਰਿਆਂ ਨੇ ਦੇਖੀ ਜਾਣਾ ਆ, ਆਪਣੇ ਅੰਦਰ ਸਾਰਿਆਂ ਨੇ ਝਾਤੀ ਮਾਰੀ ਜਾਣੀ ਹੈ ਕਿ ਇਹ ਸ਼ਬਦ ਨਾਲ ਸਾਡਾ ਮਨ ਮਿਲ ਰਿਹਾ ਹੈ, ਇਹ ਸ਼ਬਦ ਨਾਲ ਸਾਡੀ ਸੁਰਤੀ ਮਿਲ ਰਹੀ ਹੈ। ਅਤੇ ਜੇ ਆਪਣੀ ਇਹ ਸੁਰਤੀ ਮਿਲ ਗਈ, ਇਹ ਸ਼ਬਦ 'ਤੇ ਸਵਾਰ ਹੋ ਗਈ ਅਤੇ ਵਿਚਾਰ ਤੋਂ ਕੋਈ ਆਉਣਾ ਨਹੀਂ, ਭਾਵ ਸਾਗਰ ਤੋਂ ਪਾਰ ਹੋ ਜਾਣਗੇ। ਰੋਜ਼ ਜਿਹੜਾ ਆਪਾਂ ਉਚਾਰਨ ਕਰਦੇ ਹਾਂ ਸੁਣਦੇ ਹਾਂ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੇ ਅਸੀਂ ਸਵਾਰ ਹੋ ਗਏ ਫਿਰ ਫੁਰਨੇ ਦਾ ਕੰਮ ਹੀ ਕੋਈ ਨਹੀਂ, ਵਿਚਾਰ ਦਾ ਕਰਮ ਕੋਈ ਨਹੀਂ ਹੈ। ਜੇ ਆਪਾਂ ਇਹ ਧੁਨ ਵਿੱਚ ਧਿਆਨ ਰੱਖ ਲਿਆ ਜਾਂ ਤਾਂ ਨੇਤਰ ਖੁੱਲ੍ਹਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਸਾਡੇ ਨੇਤਰ ਖੁੱਲ੍ਹ ਜਾਣਗੇ। ਇਹਨਾਂ ਨੇ, ਇਹ ਗੁਰੂ ਦੇ ਸ਼ਬਦ ਨੇ ਜਿੱਥੇ ਸਾਡੇ ਮਨ ਨੂੰ ਸੁੱਖ ਦੇਣਾ ਨਾ, ਉੱਥੇ ਇਹ ਗਿਆਨ ਇੰਦਰੀਆਂ ਵੀ ਸੁਖੀ ਹੋ ਜਾਣਗੀਆਂ। ਮਹਾਰੇ ਗੁਰਬਾਣੀ ਦੇ ਵਿੱਚ ਜਿਹੜਾ ਆਪਾਂ ਨੂੰ ਗਿਆਨ ਦਿੱਤਾ ਆ, ਆਪਾਂ ਨੂੰ ਭੇਜ ਦਿੱਤਾ ਆ, ਇਹ ਹੁਣ ਸੁੱਖ ਆਪਾਂ ਦੇਖੀ ਜਾਣਾ ਆ ਵੀ ਅਸੀਂ ਗੁਰੂ ਦੀ ਮੱਤ ਅਨੁਸਾਰ ਕਰ ਰਹੇ ਹਾਂ, ਬੋਲ ਰਹੇ ਹਾਂ, ਗੁਰੂ ਦੀ ਮੱਤ ਅਨੁਸਾਰ ਸ਼ਬਦ ਦਾ ਅਭਿਆਸ ਕਰ ਰਹੇ ਹਾਂ, ਜੋ ਸਵਾਸ ਵਿਰਾਸ ਆਪਾਂ ਨੂੰ ਦੱਸਿਆ, ਜੋ ਇਹ ਸ਼ਬਦ ਦੁਆਰਾ ਅਸੀਂ ਗੁਫਾ ਦੇ ਵਿੱਚ ਜਾ ਰਹੇ ਹਾਂ, ਆਪਣੇ ਘਰ ਦੇ ਵਿੱਚ ਵੜ ਰਹੇ ਹਾਂ, ਜੇ ਨਹੀਂ ਤਾਂ ਫਿਰ ਆਪਾਂ ਇਹ ਸ਼ਬਦ ਨਾਲ ਸੁਰਤੀ ਨੂੰ ਜੋੜੀਏ ਤਾਂ ਹੀ ਆਪਣਾ ਕਰਨ ਦਾ ਫਾਇਦਾ ਨਾ, ਵਾਹਿਗੁਰੂ ਮੰਤਰ ਜਿਹੜਾ ਆਪਾਂ ਜਪ ਰਹੇ ਹਾਂ। ਨਹੀਂ ਤਾਂ ਆਪਾਂ ਨੂੰ ਗਿਆਨ ਦਿੱਤਾ ਹੈ ਗੁਰਮੁਖਾਂ ਨੇ, ਮਨ ਮੁੱਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਤੋਈ, ਬਾਕੀ ਸੰਸਾਰ ਕਰੀ ਜਾਂਦਾ ਹੈ। ਅਤੇ ਜੇ ਹੁਣ ਆਪਾਂ ਨੂੰ ਇਹ ਜੁਗਤੀ, ਇਹ ਤਰੀਕਾ, ਇਹ ਵਿਧੀ ਗੁਰਮੁਖਾਂ ਨੇ ਦੱਸੀ, ਫਿਰ ਆਪਾਂ ਇਸ ਨੂੰ ਅਪਣਾਉਣਾ ਹੈ, ਇਹਨੂੰ ਆਪਾਂ ਹੌਲੇ ਵਿੱਚ ਨਹੀਂ ਲੈਣਾ ਵੀ ਅਸੀਂ ਕਰ ਰਹੇ ਹਾਂ ਸਿਮਰਨ ਕਰ ਰਹੇ ਹਾਂ, ਕਰਨਾ ਹੈ ਆਪਾਂ ਇਹ ਵਿਧੀ ਨਾਲ, ਜੁਗਤੀ ਨਾਲ ਜਿਹੜਾ ਆਪਾਂ ਨੂੰ ਦੱਸਿਆ ਹੈ। ਕਿਆ ਜਪ ਕਿਆ ਤਾਂ ਆਪਾਂ ਸੰਜਮ ਹੋ ਕਿਆ ਵਰਤ ਕਿਆ ਇਸ਼ਨਾਨ ਜਪ ਲੱਗ ਜੁਗਤ ਨਾ ਜਾਣੀਏ ਪਾਓ ਭਗਤ ਭਗਵਾਨ। ਇਹ ਹੁਣ ਆਪਾਂ ਸ਼ਬਦ ਨਾਲ ਮਿਲ ਕੇ ਇਹਨਾਂ ਨਾਲ ਪਿਆਰ ਪਾਉਣਾ, ਅਤੇ ਜਿਹਦੇ ਨਾਲ ਪਿਆਰ ਪੈ ਜੇ ਉਹਦੀ ਯਾਦ ਅੰਦਰ ਵੱਸ ਜਾਂਦੀ ਹੈ, ਜਿਹਦੇ ਨਾਲ ਪਿਆਰ ਪੈ ਜੇ ਉਹਦਾ ਚੇਤਾ ਅੰਦਰ ਵੱਸ ਜਾਂਦਾ ਹੈ, ਹਰ ਸਮੇਂ ਉਹ ਸਾਡੇ ਦਿਲ ਦਿਮਾਗ ਦੇ ਵਿੱਚ ਰਹਿੰਦਾ ਹੈ।
ਇਵੇਂ ਜਦੋਂ ਫਿਰ ਆਪਾਂ ਨੂੰ ਇਹ ਗੁਰੂ ਦਾ ਸ਼ਬਦ ਸਾਡੇ ਰੋਮ ਰੋਮ ਦੇ ਵਿੱਚ ਵਸ ਗਿਆ ਨਾ, ਤੇ ਇਹ ਸਾਡਾ ਇੱਕ ਯਾਦ ਬਣ ਜਾਣੀ ਹੈ, ਇੱਕ ਚੇਤਾ ਬਣ ਜਾਣਾ ਹੈ, ਸਾਡਾ ਇਹ ਪਿਆਰ ਬਣ ਜਾਣਾ ਹੈ। ਇਸੇ ਕਰਕੇ ਆਪਾਂ ਇਹ ਕੋਸ਼ਿਸ਼ ਕਰ ਰਹੇ ਹਾਂ ਵਾਰ ਵਾਰ ਜਿਹੜਾ ਅਭਿਆਸ ਕਰਨ ਦੀ, ਇਹਦੇ ਨਾਲ ਸਾਡਾ ਪਿਆਰ ਵਧੇ, ਇਹ ਸਾਡੇ ਅੰਦਰ ਵਸ ਜੇ, ਅਤੇ ਜਿਵੇਂ ਜਿਵੇਂ ਆਪਾਂ ਇਹ ਸਿਮਰਨ ਕਰੀ ਜਾਂਦੇ ਹਾਂ, ਅਭਿਆਸ ਕਰੀ ਜਾਂਦੇ, ਸਾਡਾ ਪਿਆਰ ਵਧੇਗਾ। ਪਰ ਕਰਨਾ ਵਿਧੀ ਨਾਲ, ਜਿਹੜਾ ਆਪਾਂ ਨੂੰ ਗੁਰਬਾਣੀ ਨੇ ਗਿਆਨ ਦਿੱਤਾ, ਨੇਤਰ ਬੰਦ ਕਰਕੇ ਸਵਾਸ ਗ੍ਰਾਹ ਸਿਮਰਨ ਕਰਨਾ ਹੈ, ਨਾਲ ਨਾਲ ਆਪਣੀ ਸੁਰਤੀ ਸਾਡੀ ਜਿਹੜੀ ਇਹ ਦੇਖੀ ਜਾਣਾ, ਸਫ਼ਰ ਕਰ ਰਹੀ ਹੈ, ਜਿਹੜਾ ਆਪਾਂ ਨੂੰ ਦੱਸਿਆ ਨੇਤਰਾਂ ਨੂੰ ਛੱਡਣਾ ਆ, ਛੱਡ ਰਹੀ ਹੈ। ਆਓ ਸਾਰੇ ਆਪਾਂ ਹੁਣ ਸਹਿਜ ਦੇ ਵਿੱਚ ਵਿਚਾਰ ਕੇ ਇਹਨਾਂ ਨਾਲ ਜੁੜ ਕੇ ਆਪਾਂ ਚੱਲਣਾ ਆ, ਇਹ ਨਹੀਂ ਕੇਵਲ ਮੁੱਖ ਤੋਂ ਕਰੀ ਜਾਣਾ। ਆਓ ਸਾਰੇ ਕਰੋ ਸ਼ੁਰੂ ਜੀ, ਇਸ ਤਰੀਕੇ ਨਾਲ ਸੁਰਤੀ ਨੂੰ ਲਾਉਣਾ ਆ ਸਾਰੀ ਸੁਰਤੀਆਂ ਨਾਲ, ਕਿ ਆਪਾਂ ਸਰੀਰ ਨੂੰ ਭੁੱਲ ਜਾਈਏ ਆਪਣੇ। ਇਸੇ ਕਰਕੇ ਆਪਾਂ ਰੋਕ ਰੋਕ ਕੇ ਆਪਣੇ ਮਨ ਨੂੰ ਘਰ ਵਿੱਚ ਬਿਠਾਉਣ ਦਾ ਯਤਨ ਕਰਨਾ ਹੈ। ਜਿਵੇਂ ਆਪਾਂ ਚੱਲਦੇ ਹਾਂ ਸ਼ਬਦ ਨਾਲ ਮਿਲ ਕੇ, ਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੈਕਟੀਕਲੀ ਹੈ ਨਾ, ਪਰ ਜਦੋਂ ਸਾਡੀ ਸਰਦੀ ਇਸ ਸ਼ਬਦ ਨਾਲ ਮਿਲ ਜਾਂਦੀ ਹੈ, ਇਹ ਬਗਾਨੇ ਦੀ ਇਸ ਨੂੰ ਛੱਡ ਜਾਂਦੀ ਹੈ। ਇਹਨਾਂ ਸਾਡਾ ਜਿਹੜਾ ਮਨ ਹੈ ਇਸ ਸਹਿਜ ਵਿੱਚ ਚਲਾ ਜਾਂਦਾ ਕਿ ਇੱਥੋਂ ਤੱਕ ਆਪਣੇ ਸਰੀਰ ਨੂੰ ਇਸ ਮਾਇਆ ਨੂੰ ਵੀ ਭੁੱਲ ਜਾਂਦੇ। ਇਹ ਮਾਇਆ ਨੂੰ ਛੱਡਣ ਦਾ ਤਰੀਕਾ ਜਿਹੜਾ ਗੁਰਬਾਣੀ ਦੇ ਵਿੱਚ, ਜਿੱਥੇ ਆਪਾਂ ਵਿਚਾਰਾਂ ਤੋਂ ਰਹਿਤ ਹੋਈ ਜਾਂਦੇ ਹਾਂ, ਉੱਥੇ ਆਪਾਂ ਇਹ ਸਰੀਰ ਉੱਤੇ ਜਿਹੜੀ ਮਾਇਆ ਆ, ਜਿਹਨੂੰ ਪਾਤਸ਼ਾਹ ਕਹਿੰਦੇ ਇਹੋ ਸਰੀਰ ਸਭ ਮੂਲ ਹੈ ਮਾਇਆ, ਇਹਦੇ ਤੋਂ ਵੀ ਸਾਡਾ ਧਿਆਨ ਜਿਹੜਾ ਉੱਪਰ ਉੱਠ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਸਾਨੂੰ ਇਹ ਵਿਧੀ ਆ ਜਾਂਦੀ ਹੈ ਨਾ, ਇਹ ਤਰੀਕਾ ਆ ਜਾਂਦਾ ਹੈ, ਜਿਹੜਾ ਸਭ ਤੋਂ ਪਹਿਲਾਂ ਅਸੀਂ ਇਹੀ ਸਿੱਖਣਾ ਹੈ। ਜਦੋਂ ਅਸੀਂ ਇਹ ਤਰੀਕਾ ਸਿੱਖ ਲਿਆ, ਇਹ ਵਿਧੀ ਸਿੱਖ ਲਈ, ਆਪਣੇ ਘਰ ਦੇ ਵਿੱਚ ਬਹਿ ਗਏ, ਉੱਥੇ ਤਾਂ ਪਾਤਸ਼ਾਹ ਕਹਿੰਦੇ ਆ ਇਹ ਉਹ ਅਵਸਥਾ ਹੈ ਜਦੋਂ ਸਾਡਾ ਮਨ ਚਿੰਤਾ ਤੋਂ ਰਹਿਤ ਹੋ ਜਾਂਦਾ ਹੈ। ਇਹ ਉਹ ਅਵਸਥਾ ਹੈ ਜਿਹੜਾ ਆਪਾਂ ਪਾਤਸ਼ਾਹ ਦੇ ਵਚਨ ਸਰਵਣ ਕਰਦੇ ਹਾਂ, ਬੇਗਮਪੁਰਾ ਸ਼ਹਿਰ ਕੋਲਾ ਦੁੱਖ ਅੰਦਰ ਨਹੀਂ ਬੈਠਾ। ਜਿੱਥੇ ਕੋਈ ਵਿਚਾਰ ਨਹੀਂ, ਜਿੱਥੇ ਕੋਈ ਫੁਰਨਾ ਨਹੀਂ, ਬੇਗਮ ਹੋ ਗਏ, ਅਚਿੰਤ ਅਵਸਥਾ ਵਿੱਚ ਚਲੇ ਗਏ। ਇੱਥੇ ਫਿਰ ਜਿਹੜਾ ਆਪਾਂ ਬੈਠ ਕੇ ਸ਼ਬਦ ਸੁਣਦੇ ਹਾਂ ਨਾ, ਕਿਉਂਕਿ ਇਹ ਨਿਸ਼ਾਨੀ ਇੱਥੇ ਇਹ ਸਾਨੂੰ ਸੁਣ ਗਏ। ਸਭ ਤੋਂ ਪਹਿਲਾਂ ਪਾਤਸ਼ਾਹ ਆਪਾਂ ਨੂੰ ਇਹ ਗਿਆਨ ਦੇ ਰਹੇ ਕਿ ਮਾਇਆ ਤੋਂ ਰਹਿਤ ਹੋ ਜਾਓ। ਇਹ ਮਾਇਆ ਨੇ ਤੁਹਾਨੂੰ ਭਰਮ ਦੇ ਵਿੱਚ ਲੈ ਕੇ ਜਾਣਾ ਹੈ, ਇਹ ਮਾਇਆ ਨੇ ਤੁਹਾਨੂੰ ਵਿਚਾਰਾਂ ਵਿੱਚ ਲੈ ਕੇ ਜਾਣਾ ਹੈ। ਜਿਹੜਾ ਸਾਡਾ ਵਾਰ ਵਾਰ ਸਰੀਰ ਵੱਲ ਧਿਆਨ ਜਾ ਰਿਹਾ, ਜਿਹੜਾ ਸਾਡਾ ਵਾਰ ਵਾਰ ਦੂਸਰੇ ਪਾਸੇ ਧਿਆਨ ਜਾ ਰਿਹਾ,
ਦੂਸਰੇ ਨੂੰ ਦੇਖ ਰਹੇ ਹਾਂ। ਇਹੀ ਪਾਤਸ਼ਾਹ ਕਹਿੰਦੇ ਬਾਬਾ ਮਾਇਆ ਭਰਮ ਤੁਲਾਏ। ਜਿੰਨਾ ਚਿਰ ਅਸੀਂ ਸਰੀਰ ਵਿੱਚ ਧਿਆਨ ਰੱਖਾਂਗੇ, ਜਿੰਨਾ ਚਿਰ ਅਸੀਂ ਇਹ ਸੰਸਾਰ ਦੇ ਵਿੱਚ ਧਿਆਨ ਰੱਖਾਂਗੇ, ਉਹਨਾਂ ਚਿਰ ਭਰਮ ਨਹੀਂ ਖਤਮ ਹੋਣੇ। ਇਹ ਖਤਮ ਹੋਣੇ ਆਪਣੇ ਘਰ ਦੇ ਵਿੱਚ ਵੜ ਕੇ। ਜਿਹੜਾ ਆਪਾਂ ਨੂੰ ਵਾਰ ਵਾਰ ਪਾਤਸ਼ਾਹ ਦੇ ਵਚਨ ਗੁਰਮੁਖਾਂ ਦ੍ਰਿੜ ਕਰਾਏ ਨੇ, ਮਾਇਆ ਫਾਸ ਬੰਦ ਨਹੀਂ ਫਾਰੇ, ਅਰ ਮਨ ਸੋਨਾ ਲੁਕੇ। ਮਨ ਨੂੰ ਇਹ ਲੁਕਾ ਦੇਣਾ ਹੈ ਆਪਾਂ, ਮਨ ਇਹ ਸੁੰਨ ਰੂਪ ਹੋ ਜਾਏ ਸਾਡਾ, ਤਾਂ ਹੀ ਆਪਾਂ ਯਤਨ ਕਰਨਾ। ਸਭ ਤੋਂ ਪਹਿਲਾਂ ਜਿਹੜਾ ਕਈ ਯੁੱਗਾਂ ਤੋਂ ਇਹ ਘਰ ਨਹੀਂ ਬਣਿਆ, ਜਿਹੜਾ ਆਪਣੇ ਘਰ ਦਾ ਇਹ ਦਾਰੀ ਭੁੱਲ ਚੁੱਕਾ ਹੈ, ਗੁਰੂ ਦੇ ਸ਼ਬਦ ਦੁਆਰਾ ਆਪਾਂ ਵਾਸਾ ਇਹਦਾ ਆਪਣੇ ਘਰ ਦੇ ਵਿੱਚ ਕਰਨਾ ਹੈ। ਕਿਉਂਕਿ ਦਰ ਨੂੰ ਖੋਲਣ ਦਾ ਤਰੀਕਾ ਆਪਾਂ ਨੂੰ ਗੁਰਮੁਖਾਂ ਸਮਝਾ ਦਿੱਤਾ ਹੈ, ਵਜਰ ਕਪਾਟ ਜੜਾ ਜੜ ਜਾਣਾ ਗੁਰ ਸ਼ਬਦੀ ਖੁਲਾਏਗਾ। ਗੁਰੂ ਦੇ ਸ਼ਬਦ ਦੁਆਰਾ ਇਹ ਦਰ ਸਾਡਾ ਖੁੱਲ ਜਾਣਾ ਹੈ, ਤੇ ਅਸੀਂ ਘਰ ਦੇ ਵਿੱਚ ਵੜ ਜਾਣਾ, ਸਾਡੇ ਭਰਮ ਖਤਮ ਹੋ ਜਾਣਗੇ। ਇਹ ਆਪਾਂ ਆਪ ਹੀ ਦੇਖ ਰਹੇ ਨਾ, ਪ੍ਰੈਕਟੀਕਲੀ ਜਿਹੜਾ ਗੁਰਮੁਖ ਕਰ ਰਹੇ ਨੇ, ਕਿੰਨੀ ਜਲਦੀ ਉਹ ਜਿਹੜਾ ਹੈ ਗੂੜੀ ਆਪਾਂ ਕਹਿੰਦੇ ਨੇ ਨੀਂਦ ਆ ਗਈ ਸਾਨੂੰ। ਇਹ ਨੀਂਦ ਨਹੀਂ ਹੈ, ਇਹ ਸਾਡਾ ਮਨ ਆਪਣੇ ਘਰ ਦੇ ਵਿੱਚ ਬੈਠਦਾ ਹੈ, ਜਦੋਂ ਇਹ ਵਿਚਾਰਾਂ ਤੋਂ ਰਹਿਤ ਹੋ ਜਾਂਦਾ, ਇਹਨੂੰ ਸੁੱਖ ਮਿਲਦਾ ਇੱਥੇ ਤੇ ਘਰ ਨੂੰ ਭਜਦਾ ਹੈ। ਅਸੀਂ ਯਤਨ ਕਰਦੇ ਹਾਂ ਫਿਰ ਸਿਮਰਨ ਕਰਨ ਵਾਸਤੇ, ਫਿਰ ਘਰ ਨੂੰ ਚਲਾ ਜਾਂਦਾ ਹੈ। ਇਸੇ ਤਰ੍ਹਾਂ ਹੀ ਆਪਾਂ ਨੂੰ ਗਿਆਨ ਦਿੱਤਾ ਆ, ਸੋਝੀ ਦਿੱਤੀ ਆ, ਜਦੋਂ ਸਾਡੇ 'ਤੇ ਕਿਰਪਾ ਹੋ ਜਾਂਦੀ ਨਾ ਸਤਿਗੁਰੂ ਦੀ, ਅਤੇ ਜਿਹੜਾ ਇਹ ਵਜਰ ਦਰ ਹੈ ਜਿਹਦੇ ਸੰਬੰਧ ਵਿੱਚ ਪਾਤਸ਼ਾਹ ਨੇ ਆਪਾਂ ਨੂੰ ਗਿਆਨ ਦਿੱਤਾ ਆ, ਕਬੀਰ ਮੁਕਤ ਦੁਆਰਾ ਸੰਕਰਾ ਰਾਈ ਦਸਵੈ ਭਾਏ ਮਨ ਤੋਂ ਮਹਿੰਗਲ ਹੋਏ ਰਹੇ ਨਿਕਸੇ ਕਿਉਂ ਕਰ ਜਾਏ। ਜਿਹੜਾ ਸਾਡਾ ਮਨ ਇਹ ਵਿਚਾਰਾਂ ਦੇ ਵਿੱਚ ਫੁਰਨਿਆਂ ਦੇ ਵਿੱਚ ਵੱਡਾ ਆਕਾਰ ਤਿਆਰ ਕਰ ਬੈਠਾ ਹੈ, ਅਤੇ ਜਦੋਂ ਕਿਰਪਾ ਹੋ ਜਾਂਦੀ ਸਤਿਗੁਰ ਦੀ, ਸਤਿਗੁਰ ਦਿਆਲ ਹੋ ਜਾਂਦੇ ਨੇ ਸਾਡੇ 'ਤੇ, ਫਿਰ ਇਹ ਭੇਦ ਖੋਲ੍ਹਦੇ ਨੇ ਕਿਵੇਂ ਤੁਸੀਂ ਜਿਹੜੇ ਇਹ ਰਸਤਾ ਹੈ ਇਹਨੂੰ ਮੋਕਲਾ ਕਰ ਦਿੰਦੇ ਨੇ। ਸਹਿ ਸਬਾਹੀ ਸਾਡਾ ਮਨ ਆਪਣੇ ਘਰ ਦੇ ਵਿੱਚ ਚਲਾ ਜਾਂਦਾ ਹੈ, ਕੋਈ ਰੁਕਾਵਟ ਹੀ ਨਹੀਂ ਪੈਂਦੀ। ਜਿਹੜਾ ਆਪਾਂ ਨੂੰ ਪਾਤਸ਼ਾਹ ਦੇ ਬਚਨ ਗੁਰਮੁਖਾਂ ਦ੍ਰਿੜ ਕਰਾਏ ਨੇ, ਐਸਾ ਸਤਿਗੁਰ ਜੀ ਮਿਲੈ ਤੁੱਠਾ ਕਰੈ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜ ਆਓ ਜਾਓ। ਸਾਡੇ ਵਾਸਤੇ ਇਹ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਬੜਾ ਸੌਖਾ ਕਰ ਦਿੱਤਾ ਹੈ। ਜੇ ਆਪਾਂ ਇਹ ਵਿਧੀ ਅਪਣਾ ਲੈਂਦੇ, ਤਰੀਕਾ ਅਪਣਾ ਲੈਂਦੇ, ਦੇਰ ਨਹੀਂ ਲੱਗਦੀ ਆਪਣੇ ਘਰ ਨੂੰ ਜਾਂਦੀ। ਇਸੇ ਕਰਕੇ ਵਾਰ ਵਾਰ ਆਪਾਂ ਸਿੱਖਣਾ ਹੈ, ਇੰਨੀ ਸਾਡਾ ਪਿਆਰ ਪੈ ਜੇ ਸ਼ਬਦ ਨਾਲ ਜਿਹੜਾ ਆਪਾਂ ਨੂੰ ਸਮਝਾ ਦਿੱਤਾ, ਜੀਵਤ ਮਰੈ ਮਰੈ ਫੁਨ ਜੀਵੇ ਐਸੇ ਸੁਨ ਸਮਾਇਆ। ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਵੜ ਜਾਈਏ, ਜਦੋਂ ਘਰ ਦੇ ਵਿੱਚ ਬਹਿ ਜਾਂਗੇ ਉਸੇ ਵੇਲੇ ਜੀਵਤ ਹੋ ਜਾਣਗੇ, ਸ਼ਬਦ ਪ੍ਰਗਟ ਹੋ ਜਾਣਗੇ ਸਾਡੇ ਅੰਦਰ। ਜਿਹੜਾ ਇਹ ਸਾਡਾ ਇਹ ਮਨ ਹੈ, ਜਿਹੜਾ ਇਹ ਵਿਚਾਰਾਂ ਵਿੱਚ ਹੈ, ਇਹ ਫੁਰਨਿਆਂ ਵਿੱਚ ਹੈ,
ਇਹ ਆਪਾਂ ਨੂੰ ਤਰੀਕਾ ਦੱਸਿਆ ਕਿਵੇਂ ਇੱਕ ਛਿਣ ਦੇ ਵਿੱਚ ਆਪਾਂ ਇਹਦੇ ਤੋਂ ਮੁਕਤ ਹੋ ਜਾਣਾ ਹੈ। ਇਸ ਕਰਕੇ ਫਿਰ ਆਓ ਆਪਾਂ ਇਹ ਵਿਧੀ ਸਿੱਖ ਲਈਏ, ਇਹ ਤਰੀਕਾ ਸਿੱਖ ਲਈਏ ਆਪਾਂ ਖਤਮ ਕਰਨ ਦਾ। ਆਪਾਂ ਇਹ ਤਰੀਕਾ ਸਿੱਖ ਲਈਏ, ਇੰਨੀ ਜਲਦੀ ਆਪਣੇ ਘਰ ਵਿੱਚ ਜਾਣਦਾ ਕਿ ਸਾਡਾ ਮਨ ਇਹ ਦੁੱਖਾਂ ਵਿੱਚ ਦਾਵੇ। ਆਓ ਸਾਰੇ ਕਰੋ ਸ਼ਿਵ ਜੀ ਬਿਲਕੁਲ ਸਰੀਰ ਢੇਲਾ ਛੱਡ ਦੇ, ਇਹਦੇ ਵਿੱਚ ਧਿਆਨ ਨਾ ਹੋਵੇ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਹੁਣ ਆਪਾਂ ਥੋੜ੍ਹੇ ਜਿਹੇ ਸ਼ਬਦਾਂ ਨੂੰ ਜੀ ਸਕਦੇ ਹਾਂ। ਜਦੋਂ ਅਭਿਆਸ ਕਰਦੇ ਹਾਂ ਤੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਸ਼ਬਦ ਨਾਲ ਮਿਲ ਕੇ ਮਨ ਆਪਣੇ ਘਰ ਦੇ ਵਿੱਚ ਬਹਿ ਕੇ ਆਪਣੇ ਪਿਤਾ ਦੇ ਹੁਕਮ ਨੂੰ ਸੁਣੇ। ਪੀਏ ਹੁਣ ਘਰ ਦੇ ਵਿੱਚ ਆ ਗਏ ਹਨ, ਉਹਨੇ ਆਪਣੇ ਪਿਤਾ ਦੇ ਹੁਕਮ ਦੇ ਵਿੱਚ ਆ ਜੀ, ਉਹ ਫਿਰ ਆਪਾਂ ਨੂੰ ਦੱਸਿਆ ਜਦੋਂ ਤੁਸੀਂ ਆਪਣੇ ਘਰ ਬਹਿ ਜਾਂਦੇ ਹੁੰਦੇ ਹੋ ਫਿਰ ਆਪਾਂ ਕੋਸ਼ਿਸ਼ ਕਰਨੀ ਹੈ ਸੁਣਨ ਦੀ। ਜਿਵੇਂ ਆਪਾਂ ਇੱਥੇ ਬੈਠੇ ਹਾਂ ਧਿਆਨ ਰੱਖਾਂਗੇ ਆਪਾਂ ਜੇ ਹੁਣ ਸ਼ਬਦ ਵਿੱਚ ਰੱਖ ਰਹੇ ਹਾਂ, ਇੱਥੇ ਚੁੱਪ ਕਰਕੇ ਮਨ ਨੂੰ ਬਿਠਾ ਕੇ ਸਹਿਜ ਸੁਣਨ ਦੀ ਕੋਸ਼ਿਸ਼ ਕਰੀਏ। ਅੰਤਰਗਤ ਜਦੋਂ ਧਿਆਨ ਲਵਾਂਗੇ, ਅੰਤਰਗਤ ਜਦੋਂ ਬੈਠਾਂਗੇ, ਜਿਹੜਾ ਆਪਾਂ ਨੂੰ ਸਤਿਗੁਰ ਦੀ ਬਾਣੀ ਰਹੀ ਪਾਤਸ਼ਾਹ ਸਮਝਾ ਰਹੇ ਨੇ, ਗਿਆਨ ਦੀ ਮੱਤ ਦੁਆਰਾ ਹੁਣ ਆਪਾਂ ਜਾ ਕੇ ਸੁਣਨ ਦੀ ਕੋਸ਼ਿਸ਼ ਕਰਨੀ ਹੈ। ਜਿਹੜਾ ਮਾਲਕ ਨਿਰੰਕਾਰ ਨੇ ਕਿਰਪਾ ਕੀਤੀ ਆਪਣੇ ਤੇ, ਅੰਤਰਗਤ ਜਾਣ ਦਾ ਜੋ ਤਰੀਕਾ ਦੱਸਿਆ ਆਪਾਂ ਨੂੰ, ਜੋ ਸਤਿਗੁਰ ਦੀ ਬਾਣੀ ਵਿੱਚ ਦਰਸਾ ਰਹੇ ਨੇ, ਉਪਜੈ ਸਹਿਜ ਗਿਆਨ ਮਤ ਜਾਗਿਆ ਗੁਰਪ੍ਰਸਾਦੀ ਅੰਤਰ ਲਿਵ ਲੱਗ ਗਏ। ਇੱਥੇ ਜਦੋਂ ਆਪਾਂ ਬੈਠਾਂਗੇ ਹੁਣ ਧਿਆਨ ਲੱਗ ਗਈ ਸੁਣਨ ਦੇ ਵਿੱਚ ਹਨੇਰੇ ਦੇ ਵਿੱਚ, ਇੱਥੇ ਫਿਰ ਸਾਨੂੰ ਉਹ ਮਾਲਕ ਨਿਰੰਕਾਰ ਦੀ ਆਵਾਜ਼ ਸੁਣਾਈ ਦੇਣੀ ਸ਼ੁਰੂ ਹੋ ਜਾਏਗੀ, ਜਿਹੜਾ ਸਾਡੇ ਸਾਰਿਆਂ ਵਾਸਤੇ ਹੁਕਮ ਹੈ, ਜੋ ਪਾਤਸ਼ਾਹ ਦੇ ਵਚਨ ਆਪਾਂ ਨੂੰ ਦ੍ਰਿੜ ਕਰਾਏ ਨੇ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬਿਲਾਈ ਦੀ। ਹੁਣ ਘਰ ਆ ਗਏ, ਹੁਣ ਹੁਕਮ ਵਿੱਚ ਵੀ ਆ ਜਾਈਏ। ਜੋ ਪਿਤਾ ਸਾਨੂੰ ਆਵਾਜ਼ ਮਾਰਿਆ ਉਸ ਆਵਾਜ਼ ਨੂੰ ਸੁਣੀ, ਯਤਨ ਕਰਨਾ ਆਪਾਂ ਸਾਰਿਆਂ ਨੇ ਪਿਆਰ ਦੇ ਨਾਲ, ਇਹ ਪਿਆਰ ਦਾ ਖੇਡ ਹੈ। ਜੇ ਮਨ ਇਹ ਪਿਆਰ ਦੇ ਨਾਲ ਹੀ ਆਪਣੇ ਘਰ ਦੇ ਵਿੱਚ ਬੈਠ ਕੇ ਹੁਕਮ ਵਿੱਚ ਆ ਜਾਂਦਾ ਹੈ ਤੇ ਮਾਲਕ ਨਿਰੰਕਾਰ ਦੀ ਕਿਰਪਾ ਹੋ ਜਾਂਦੀ ਹੈ। ਆਓ ਸਾਰੇ ਹੁਣ ਆਪਾਂ ਸੁਣ ਵਿੱਚ ਸਮਾਉਣਾ ਨਹੀਂ, ਇਹ ਅਭਿਆਸ ਕਰਕੇ ਘਰ ਦੇ ਵਿੱਚ ਬੈਠ ਕੇ ਸੁਣਨ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਜਿਵੇਂ ਅੰਤਰਗਤ ਤੁਰ ਜਾਓਗੇ ਤੇ ਸਾਨੂੰ ਸੁਣਨਾ ਸ਼ੁਰੂ ਹੋ ਜਾਏਗਾ। ਬਿਲਕੁਲ ਸਰੀਰ ਦੇ ਵਿੱਚ ਧਿਆਨ ਨਾ ਹੋਵੇ, ਇਹ ਚੁਸਤ ਨਹੀਂ ਰਹਿ ਲੈਣਾ ਆਪਾਂ ਇਸਨੂੰ। ਸਾਰੇ ਕਰੋ ਜੀ, ਬਿਲਕੁਲ ਸਾਰੇ ਜੀ, ਕਾਹਲੇ ਨਹੀਂ ਪੈਣਾ, ਕਿਉਂਕਿ ਹੁਣ ਆਪਾਂ ਸੁਣਨਾ ਹੈ। ਸੁਣਨ ਵਾਸਤੇ ਜੋ ਆਪਾਂ ਕੱਲ ਵੀ ਵਿਚਾਰ ਕਰ ਰਹੇ ਸੀ ਕਿ ਜਦੋਂ ਅਸੀਂ ਬੋਲਣਾ ਸ਼ੁਰੂ ਕਰਨਾ ਮੁੱਖ ਤੋਂ ਬੈਖਰੀ ਬਾਣੀ ਦੇ ਵਿੱਚ, ਹਿਰਦੇ ਤੱਕ ਜਾਂਦਿਆਂ ਮਦਮ, ਫਿਰ
ਫਿਰ ਅੰਤਰਗਤ ਹੋ ਜਾਣਾ ਤੇ ਨਾਭ ਤੇ ਆਪਣੇ ਇਸ ਮਨ ਨੂੰ ਚੁੱਪ ਕਰਕੇ ਬਿਠਾ ਦੇਣਾ ਹੈ ਤਾਂ ਕਿ ਇਹ ਸੁਣਨ ਦੀ ਕੋਸ਼ਿਸ਼ ਕਰੇ। ਇੱਥੇ ਆਪਾਂ ਜਦੋਂ ਧਿਆਨ ਲਾਵਾਂਗੇ ਸੁਣ ਵਿੱਚ ਹਨੇਰੇ ਵਿੱਚ, ਮਨ ਸਾਡਾ ਇੱਥੇ ਬੈਠੇਗਾ, ਇੱਥੋਂ ਫਿਰ ਸਾਡਾ ਇਹ ਆਵਾਜ਼ ਨੂੰ ਸੁਣਨਾ ਸ਼ੁਰੂ ਕਰੇਗਾ, ਇਹ ਸ਼ਬਦ ਦੀ ਖੋਜ ਕਰ ਲਏਗਾ। ਜੇ ਮਨ ਸਾਡਾ ਨਹੀਂ ਬੈਠਦਾ ਫਿਰ ਅਭਿਆਸ ਕਰਕੇ ਇੱਥੇ ਬਿਠਾਉਣਾ ਵਾਰ ਵਾਰ। ਆਓ ਸਾਰੇ ਬੜਾ ਸਹਿਜ ਵਿੱਚ ਕਿਵੇਂ ਕਰਨਾ ਹੈ, ਪੂਰਾ ਅੰਦਰ ਲਈ ਲੈਣਾ ਇਹਨੂੰ। ਜੇ ਇੱਕ ਸਿਮਰਨ ਕਰਦਿਆਂ ਹੋਇਆ ਅਭਿਆਸ ਕਰਦਿਆਂ ਹੋਇਆ ਵਾਹੇ ਕਿੰਨੇ ਬੈਠ ਜਾਂਦਾ ਹੈ ਤੇ ਫਿਰ ਇੱਥੇ ਬਿਠਾ ਕੇ ਆਪਾਂ ਸੁਣੀਏ ਇਸਨੂੰ। ਆਓ ਸਾਰੇ ਕਰੋ ਸ਼ੁਰੂ ਜੀ। ਜਦੋਂ ਰੁਕ ਰੁਕ ਕੇ ਧਿਆਨ ਲੱਗੇਗਾ ਸੁਣ ਵਿੱਚ ਇੱਥੇ ਸੁਣਨਾ ਸ਼ੁਰੂ ਕਰੇਗਾ ਤੇ ਆਪਾਂ ਸਾਰਿਆਂ ਨੇ ਸੁਣਨਾ ਇੱਥੇ ਇੱਥੇ ਸੁਣ ਵਿੱਚ ਸਮਾ ਨਹੀਂ ਜਾਣਾ। ਇਹਨਾਂ ਸਾਹਿਬ ਵਿੱਚ ਲੱਗੀ ਕਿ ਸਾਹ ਵੀ ਸਾਨੂੰ ਇਸ ਲਾਈ ਜਾਂਦੇ ਨੇ।
ਤੇ ਮਨ ਨੂੰ ਸਮਾਨ ਨਹੀਂ ਦੇ ਰਿਹਾ।
ਜਿਹੜਾ ਸਾਡਾ ਮਨ ਪਿਆਰ ਦੇ ਨਾਲ ਆਪਣੇ ਘਰ ਦੇ ਵਿੱਚ ਬਹਿ ਕੇ ਪਹੁੰਚਿਆ, ਜੇ ਇਹ ਪਿਆਰ ਨਾਲ ਨਹੀਂ ਮੰਨਦਾ ਤੇ ਆਪਾਂ ਇਸਨੂੰ ਮਨਾਉਣਾ ਹੈ, ਕਿਉਂਕਿ ਇਹ ਮਾਨਸ ਜਨਮ ਜਿਹੜਾ ਇੱਧਰ ਲੱਭ ਗਿਆ ਵਾਰ ਵਾਰ ਨਹੀਂ ਮੰਨਦਾ। ਤੇ ਸਤਿਗੁਰ ਦੀ ਬਾਣੀ ਦੇ ਵਿੱਚ ਸਾਨੂੰ ਵਾਰ ਵਾਰ ਇਹ ਸਮਝਾਇਆ ਜਾ ਰਿਹਾ, ਇਹ ਜਿਹੜਾ ਦੁਰਲੱਭ ਜਨਮ ਮਿਲਿਆ ਨਾ, ਇਹ ਵੱਡੇ ਭਾਗਾਂ ਨਾਲ ਮਿਲਿਆ। ਜੇ ਨਹੀਂ ਸਿਮਰਨ ਕਰਦਾ, ਨਹੀਂ ਅਭਿਆਸ ਕਰਦਾ ਤੇ ਪਾਤਸ਼ਾਹ ਕਹਿੰਦੇ ਇਹਦਾ ਵਿਅਰਥ ਤੁਰਿਆ ਜਾਂਦਾ। ਤੇ ਜੇ ਇਹ ਜਿਹੜਾ ਕਰਮ ਕਰਨ ਵਾਸਤੇ ਆਇਆ ਕਰਦਾ ਨਹੀਂ, ਇਹਦੇ ਨਾਲ ਫਿਰ ਮਰਿਆ ਚੰਗਾ। ਨਾਮ ਤੋਂ ਬਿਨਾਂ, ਮਿਲਾਪ ਤੋਂ ਬਿਨਾਂ ਸਾਡਾ ਜੀਵਨ ਕਿਹੜੇ ਕੰਮ ਦਾ ਹੈ? ਜਿਹੜਾ ਆਪਾਂ ਨੂੰ ਗਿਆਨ ਦਿੱਤਾ ਦੁਰਲੱਭ ਦੇ ਪਾਈ ਵਡਭਾਗੀ ਨਾਮ ਨਾ ਜਪੈ ਤਾਂ ਆਤਮ ਕਰਦੀ ਮਰ ਨਾ ਜਾਹੀ ਜਿਹਨਾਂ ਬਿਸਰਤ ਰਾਮ। ਜਿਹੜੇ ਆਪਣੇ ਮਾਤਾ ਪਿਤਾ ਨੂੰ ਵਿਸਾਰੀ ਬੈਠੇ ਨੇ ਪਾਤਸ਼ਾਹ ਜੀ, ਕਿਤੋਂ ਮਰ ਕਿਉਂ ਨਾ ਜਾਣੇ? ਨਾਮ ਵੀ ਹੁਣ ਜੀਵਨ ਕਾਉਣੇ ਕੰਮ। ਜੇ ਨਾਮ ਤੋਂ ਹਿਣੇ ਆ ਤੇ ਜੀਵਨ ਸਾਡਾ ਕਿਹੜੇ ਕੰਮ ਹੈ? ਇਸੇ ਕਰਕੇ ਆਪਾਂ ਨੂੰ ਪਾਤਸ਼ਾਹ ਕਹਿੰਦੇ ਜੇ ਨਹੀਂ ਨਾ ਸਮਝਦਾ ਪਿਆਰ ਨਾਲ, ਤੇ ਫਿਰ ਇਹਨੂੰ ਜਮਾਂ ਤੋਂ ਛਡਾਉਣ ਦਾ ਦੂਜਾ ਤਰੀਕਾ ਬਣਾਓ। ਇਹ ਦੋਸਤਾਂ ਦਾ ਸੰਗ ਛਡਾਉਣ ਦਾ ਦੂਸਰਾ ਤਰੀਕਾ ਫਿਰ ਜਿਹੜਾ ਆਪਾਂ ਨੂੰ ਦੱਸਿਆ ਹੈ, ਕੁੱਟਣ ਸੋ ਜੋ ਮਨ ਕੋ ਕੁੱਟੇ, ਮਨ ਕੋ ਕੁੱਟੇ ਜਮ ਦੇ ਸੁੱਟੇ। ਦੋਵੇਂ ਤਰੀਕੇ ਜੇ ਪਿਆਰ ਨਾ ਮੰਨਦਾ ਤਾਂ ਉਹ ਤਾਂ ਬਹੁਤ ਵਧੀਆ ਗੱਲ ਹੈ, ਤੇ ਨਹੀਂ ਤੇ ਉਹ ਸਮਝਾਉਣਾ ਤਾਂ ਆਪਾਂ ਫਿਰ ਹੈ ਲਈਏ। ਜੇ ਨਾ ਸਮਝਿਆ ਮਨ, ਤਾਂ ਹੀ ਪਾਤਸ਼ਾਹ ਕਹਿੰਦੇ ਨੇ ਭਾਈ ਦੇ ਇਸ ਮਨ ਕੋ ਸਮਝਾਵੇ, ਇਹ ਮਨ ਆਲਸ ਕਿਆ ਕਰੇ? ਆਲਸ ਕਿਉਂ ਕਰਦਾ ਹੈ? ਇਹ ਜਿੱਥੇ ਲਾਹਾ ਮਿਲਣਾ ਉੱਥੇ ਕਿਉਂ ਆਲਸ ਕਰਦਾ ਹੈ? ਜਿੱਥੇ ਇਸਨੂੰ ਘਾਟਾ ਪੈਣਾ ਕਿਉਂ ਉੱਥੇ ਭੱਜ ਭੱਜ ਨੂੰ ਜਾਂਦਾ ਹੈ? ਇਸ ਮਨ ਨੂੰ ਸਮਝਾਉਣਾ ਪੈਣਾ। ਤਾਂ ਹੀ ਪਾਤਸ਼ਾਹ ਕਹਿੰਦੇ ਆ ਜੇ ਸਤਿਗੁਰ ਦੀ ਬਾਣੀ ਪੜ੍ਹਨੀ ਤਾਂ ਵੀ ਮਨ ਨੂੰ ਸਮਝਾਉਣ ਵਾਸਤੇ, ਜੇ ਇਹ ਸ਼ਬਦ ਦਾ ਅਭਿਆਸ ਕਰਨਾ ਤਾਂ ਵੀ ਮਨ ਨੂੰ ਸਮਝਾਉਣ ਵਾਸਤੇ। ਜਿਹੜਾ ਆਪਾਂ ਨੂੰ ਪਾਤਸ਼ਾਹ ਕਹਿੰਦੇ ਮਨ ਸਮਝਾਵਣ ਕਾਰਨ ਕਸ਼ਕ ਬੜੀ ਹੈ ਗਿਆਨ, ਜੇ ਗਿਆਨ ਪੜ੍ਹਨਾ ਹੈ ਤਾਂ ਵੀ ਮਨ ਸਮਝੇ, ਤੇ ਦੂਸਰਾ ਪਾਤਸ਼ਾਹ ਕਹਿੰਦੇ ਭੁੱਲਾ ਮਨ ਸਮਝੈ ਗੁਰ ਸ਼ਬਦ। ਗੁਰੂ ਦੇ ਸ਼ਬਦ ਦੁਆਰਾ ਇਸ ਮਨ ਨੇ ਫਿਰ ਸਮਝਣਾ ਹੈ। ਤੇ ਆਓ ਆਪਾਂ ਦੋਵੇਂ ਤਰੀਕੇ ਪਿਆਰ ਵਾਲਾ ਵੀ ਅਪਣਾਇਆ ਹੈ, ਅਜੇ ਇਹ ਸਰੀਰ ਨੂੰ ਨਹੀਂ ਛੱਡਦਾ, ਅਜੇ ਇਹ ਵਿਚਾਰ ਨਹੀਂ ਛੱਡਦਾ, ਨਹੀਂ ਇਹ ਹੁਕਮ ਦੇ ਵਿੱਚ ਆਉਂਦਾ, ਤੇ ਦੂਜਾ ਤਰੀਕਾ ਅਪਣਾਈਏ ਫਿਰ ਇਸ ਨੂੰ ਸਮਝਾਉਂਦਾ।
ਆਓ ਸਾਰੇ ਮਨ ਨੂੰ ਸ਼ਬਦ ਦੁਆਰਾ ਆਪਾਂ ਕੁੱਟਣਾ ਹੈ ਤਾਂ ਕਿ ਇਹਦਾ ਆਪਾਂ ਖਤਮ ਹੋਵੇ। ਇਹ ਸਮਝ ਜੇ ਆਪਣੇ ਘਰ ਵਿੱਚ ਇਹਦੇ ਵਿੱਚ ਆਲਸ ਨਹੀਂ ਕਰਨਾ ਆਪਾਂ। ਜਿਹੜਾ ਆਪਾਂ ਨੂੰ ਗੁਰਬਾਣੀ ਰਹੀ ਪਾਤਸ਼ਾਹ ਸਮਝਾਉਂਦੇ ਨੇ ਇਹ ਮਨ ਆਲਸ ਕਿਆ ਕਰੇ ਗੁਰਮੁਖ ਨਾਮ ਧਿਆਏ। ਤੇ ਹੁਣ ਆਪਾਂ ਦੇਖਣਾ ਹੈ ਜੇ ਆਪਾਂ ਇਹ ਸਿਮਰਨ ਕਰੀ ਜਾਵਾਂਗੇ ਅਭਿਆਸ ਕਰੀ ਜਾਵਾਂਗੇ ਤੇ ਪਾਤਸ਼ਾਹ ਕਹਿੰਦੇ ਇਹ ਸਿਮਰਨ ਅਭਿਆਸ ਦਾ ਫਲ ਤੁਸੀਂ ਸੰਤ ਬਣ ਜਾਓਗੇ ਸਾਧੂ ਬਣ ਜਾਓਗੇ। ਇਸ ਸਿਮਰਨ ਦਾ ਫਲ ਤੁਸੀਂ ਭਗਤ ਬਣ ਜਾਓਗੇ। ਜਦੋਂ ਤੁਸੀਂ ਇਹ ਸਿਮਰਨ ਕਰੋਗੇ ਅਭਿਆਸ ਕਰੋਗੇ ਸੰਤ ਬਣ ਜਾਣਾ, ਨਾਲ ਹੀ ਮਾਲਕ ਨਿਰੰਕਾਰ ਨੇ ਤੁਹਾਨੂੰ ਭੰਡਾਰੀ ਬਣਾ ਦੇਣਾ ਹੈ। ਜਿਹੜਾ ਆਪਾਂ ਨੂੰ ਗੁਰਬਾਣੀ ਨੇ ਗਿਆਨ ਦਿੱਤਾ ਹੈ ਜਦੋਂ ਆਪਾਂ ਸਿਮਰਨ ਕਰਦੇ ਹਾਂ ਅਭਿਆਸ ਕਰਦੇ ਹਾਂ ਮਨ ਸਾਡਾ ਆਪਣੇ ਘਰ ਬਹਿੰਦਾ ਹੈ ਇਹਨੂੰ ਗੁਰਬਾਣੀ ਵਿੱਚ ਪਾਤਸ਼ਾਹ ਕਹਿੰਦੇ ਇਹ ਸੰਤ ਬਣ ਗਿਆ ਤੇ ਇਹਨੂੰ ਫਿਰ ਚਾਬੀ ਦੇ ਦਿੰਦੇ ਮਾਲਕ। ਜਿਹੜਾ ਆਪਾਂ ਨੂੰ ਗਿਆਨ ਦਿੱਤਾ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਪੂੰਜੀ। ਇਹ ਹੁਣ ਆਪਾਂ ਦੇਖਣਾ ਆ ਕਿ ਇਹ ਜਿਹੜਾ ਸਾਨੂੰ ਸਤਿਗੁਰ ਗਿਆਨ ਦੇ ਰਹੇ ਨੇ ਸੋਝੀ ਦੇ ਰਹੇ ਨੇ ਉਸਨੂੰ ਆਪਾਂ ਕਮਾ ਰਹੇ ਹਾਂ ਉਸ ਮਾਰਗ 'ਤੇ ਚੱਲ ਰਹੇ ਹਾਂ ਕਿ ਨਹੀਂ ਤਾਂ ਚੱਲਣਾ ਹੈ ਆਪਾਂ। ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਇਹਦੇ ਬਿਨਾਂ ਸਾਡਾ ਛੁਟਕਾਰਾ ਨਹੀਂ। ਆਓ ਨੇਤਰ ਬੰਦ ਕਰਕੇ ਫਿਰ ਆਪਾਂ ਹੁਣ ਥੋੜ੍ਹਾ ਜਿਹਾ ਮਨ ਨੂੰ ਕੁੱਟਣਾ ਆ, ਇਸ ਤਰੀਕੇ ਨਾਲ ਅਭਿਆਸ ਕਰਨਾ ਕਿ ਸਾਡੇ ਸਾਰੇ ਭਰਮ ਹੀ ਖਤਮ ਹੋ ਜਾਣ। ਗੁਰੂ ਦੀ ਮੱਤ ਅਨੁਸਾਰ ਜਦੋਂ ਆਪਾਂ ਜਪਾਂਗੇ ਨਾ ਆਪਾਂ ਧਿਆਵਾਂਗੇ ਤੇ ਪਾਤਸ਼ਾਹ ਸਾਨੂੰ ਸਮਝਾ ਰਿਹਾ ਹੈ ਇਹ ਸਾਡਾ ਮਨ ਜਿਹੜਾ ਹੈ ਇਹ ਵਿਚਾਰਾਂ ਤੋਂ ਰਹਿਤ ਹੋਏਗਾ, ਵਰਨਿਆਂ ਤੋਂ ਰਹਿਤ ਹੋਏਗਾ। ਆਓ ਸਾਰੇ ਕਰੋ ਸ਼ੁਰੂ ਜੀ ਵਾਹ ਗੁਰੂ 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 ਵਾਹ ਇੱਥੇ ਗੁਰੂ ਤੋਂ ਮੈਂ ਪੜ੍ਹ ਰਿਹਾ ਹਾਂ ਗੁਰੂ ਵਾਹ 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 ਗੁਰੂ ਵਾਹ
Yeah.
What?
ਦਰਦਿਆ ਕੇ ਆਵਾਜ਼ ਦਿੰਦਾ ਹੈ, ਕੂਕਦਾ ਹੈ। ਇਸੇ ਤਰ੍ਹਾਂ ਹੀ ਹੁਣ ਸਾਡਾ ਜਿਹੜਾ ਇਹ ਮਨ ਹੈ, ਜਦੋਂ ਇਹ ਕੂਕ ਕਰਦਾ ਹੈ, ਦਰ ਤੇ ਬੈਠਦਾ ਹੈ, ਤੇ ਫਿਰ ਇਹਨੂੰ ਵੀ ਉਹ ਧਨ ਮਿਲ ਜਾਂਦਾ ਹੈ। ਤਾਂ ਹੀ ਸਤਿਗੁਰ ਦੀ ਬਾਣੀ ਵਿੱਚ ਪਾਤਸ਼ਾਹ ਸਾਨੂੰ ਸਮਝਾਉਂਦੇ, ਜੇ ਦਰ ਮਾਂਗਤ ਕੂਕ ਕਰੇ ਮਹਿੰਗੀ ਖਸਮ ਸੁਣੇ। ਜੇ ਆਪਾਂ ਕੂਕ ਕਰਾਂਗੇ, ਜੇ ਆਪਾਂ ਆਵਾਜ਼ ਦੇਵਾਂਗੇ, ਉਹ ਸੁਣੇਗਾ। ਸੁਣ ਕੇ ਸਾਨੂੰ ਕੋਈ ਨਾ ਕੋਈ ਦੇਗਾ, ਜੇ ਨਾ ਦੇਗਾ ਤੇ ਬਾਦਸ਼ਾਹ ਕਦੇ ਝਿੜਕਦਾ ਦੇ ਜਾਈਦਾ। ਵੀ ਸਾਡੇ ਅੰਦਰ ਦੀ ਦੇਖਦਾ ਹੈ ਕਿ ਇਹਦੇ ਅੰਦਰ ਤੜਫ ਕਿੰਨੀ ਹੈ, ਵਰਾਹ ਕਿੰਨਾ ਹੈ। ਇਹ ਕਾਬਲ ਵੀ ਹੈ ਇਹ ਵਸਤੂ ਲੈਣ ਦੇ ਕਿ ਦੇਖੋ ਦੇਖੀ ਆ ਗਿਆ ਹੈ। ਮਹਾਰਾਜ ਸਾਨੂੰ ਗੁਰਬਾਣੀ ਨੇ ਸਮਝਾਉਂਦੇ ਹਨ, ਜੇ ਦਰ ਮਾਂਗਤ ਕੂਕ ਕਰੇ ਮਹਿੰਗੀ ਖਸਮ ਸੁਣੈ, ਭਾਵੇਂ ਤੀਰ ਭਾਵੇਂ ਤੱਕੇ ਇੱਕ ਵਡਾਈ ਦੇ। ਤੇ ਸਾਨੂੰ ਤਾਂ ਸਤਿਗੁਰ ਕਹਿੰਦੇ ਤੁਸੀਂ ਆਲਸ ਨਾ ਕਰੋ, ਕੇਸੋ ਕੇਸੋ ਕੂਕੀਏ ਨਾ ਸੋਈਏ, ਆਸਾਰ ਰਾਤ ਦਿਨ ਸਕੈ ਕੂਕਣੇ ਕਬੂ ਕੇ ਸੁਣੈ। ਪ੍ਰਕਾਰ ਪਾਤਸ਼ਾਹ ਕਹਿੰਦੇ ਜਦੋਂ ਰਾਤ ਦਿਨ ਕੂਕ ਲਾਓਗੇ, ਆਵਾਜ਼ ਦਿਓਗੇ, ਕਦੇ ਤਾਂ ਸੁਣੇਗਾ। ਜਦੋਂ ਆਪਾਂ ਇਹ ਅਭਿਆਸ ਕਰਦੇ ਹਾਂ, ਮਨ ਵਰਾਗੀ ਸਾਡਾ ਹੋਈ ਜਾਂਦਾ ਹੈ, ਮਨ ਦੇ ਵਿੱਚ ਸਾਡੇ ਇਹ ਤਾਂਘ ਸਾਡੀ ਤੜਫ ਵੱਧਦੀ ਜਾਂਦੀ ਹੈ। ਇਹ ਮਲਾਪ ਦੇ ਮਾਰਗ 'ਤੇ ਚੱਲਦੇ ਹੋਏ ਤੇ ਆਪਾਂ ਨੂੰ ਪਾਤਸ਼ਾਹ ਕਹਿੰਦੇ ਹੁਣ ਦੇਖਣਾ ਹੈ ਅਸੀਂ, ਜਿਵੇਂ ਜਿਵੇਂ ਸਾਡਾ ਮਨ ਇਹ ਸ਼ਬਦ ਦਾ ਅਭਿਆਸ ਕਰਕੇ ਨਿਰਮਲ ਹੋਈ ਜਾਏਗਾ। ਤੇ ਆਪਾਂ ਭਗਤਾਂ ਦੇ ਵਚਨ ਪੜ੍ਹਦੇ ਆ ਨਾ, ਜਿਹਨਾਂ ਦਾ ਮਿਲਾਪ ਵੀ ਹੋ ਗਿਆ, ਕਹਿੰਦੇ ਇੱਕ ਖੇਣ ਪਲ ਵੀ ਹੁਣ ਜੇ ਤੂੰ ਵਿਸਰ ਜਾਂਦਾ ਤੇ ਐਂ ਲੱਗਦਾ ਜਿਵੇਂ 50 ਸਾਲ ਦਾ ਵਿਛੋੜਾ ਪੈ ਗਿਆ। ਉਹਨਾਂ ਦੇ ਵਚਨ ਆਪਾਂ ਪੜ੍ਹਦੇ ਨਾ, ਇੱਕ ਖੇਣ ਪਲ ਤੂੰ ਵਿਸਰੈ ਸਵਾਮੀ ਜਾਣੋ ਬਰਸ,
ਪਜਸਦਾ। ਤੇ ਸਾਡੀ ਹਾਲਤ ਕੀ ਹੈ? ਸਾਡਾ ਕਈ ਜੁਗਾਂ ਦਾ ਵਿਛੋੜਾ ਪਿਆ ਹੋਇਆ ਮਾਲਕ ਨਿਰੰਕਾਰ ਦੇ ਨਾਲ। ਉਹ ਗੁਰਮੁਖ ਜਿਨ੍ਹਾਂ ਦੇ ਮਨ ਵਿੱਚ ਤੜਫਿਆ ਵੀ ਇੱਕ ਖੇਨ ਪਲ ਵੀ ਜੇ ਵਿਸਰਦਾ ਹੈ ਨਾ, ਐ ਮਹਿਸੂਸ ਕਰਦੇ ਜਿਵੇਂ 50 ਸਾਲ ਦਾ ਵਿਛੋੜਾ ਪਿਆ ਹੋਇਆ। ਤੇ ਸਾਨੂੰ ਤਾਂ ਇੰਨਾ ਸਮਾਂ ਸਾਡਾ ਲੰਘ ਗਿਆ, ਇਹ ਮਾਨਸ ਜਨਮ ਮਿਲਿਆ ਤੇ ਅਸੀਂ ਖੇਨ ਪਲ ਕਦੀ ਦਰਸ਼ਨ ਵੀ ਨਹੀਂ ਕੀਤੇ, ਅਸੀਂ ਕਦੀ ਉਸਨੂੰ ਦੇਖਿਆ ਹੀ ਨਹੀਂ, ਉਸਨੂੰ ਸੁਣਿਆ ਹੀ ਨਹੀਂ। ਇਸੇ ਕਰਕੇ ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ, ਆਪਣੇ ਪਿਤਾ ਦੀ ਕਹਾਣੀ ਸੁਣਦੇ ਹਾਂ, ਤੇ ਫਿਰ ਸਾਡਾ ਜਿਹੜਾ ਇਹ ਮਨ ਹੈ ਨਾ, ਇਹਦੇ ਅੰਦਰ ਤਾਂਗ ਪੈਦਾ ਹੁੰਦੀ ਕਿ ਮਾਲਕ ਨੂੰ ਮਿਲਿਆ ਜਾਵੇ, ਨਿਰੰਕਾਰ ਨੂੰ ਮਿਲੀਏ, ਇਹਦੇ ਬਿਨਾਂ ਨਹੀਂ ਗੱਲ ਬਣਦੀ। ਜਿਹੜਾ ਇਹ ਜਨਮ ਮਰਨ ਦਾ ਸਾਡਾ ਇਹ ਗੇੜ ਉਹਨਾਂ ਚਿਰ ਖਤਮ ਨਹੀਂ ਹੋਣਾ ਜਿੰਨਾ ਚਿਰ ਅਸੀਂ ਉਹਦੇ ਨਾਲ ਮਿਲਾਪ ਨਾ ਕਰ ਲਿਆ। ਦਾਹੀ ਗੁਰਬਾਣੀ ਦੇ ਵਿੱਚ ਫਿਰ ਪਾਤਸ਼ਾਹ ਸਾਨੂੰ ਸਮਝਾਉਂਦੇ, ਇਹ ਫਿਰ ਆਪਾਂ ਹੁਣ ਜਦੋਂ ਕੂਕ ਕਰਦੇ ਹਾਂ, ਮਨ ਵਿਰਾਗੀ ਹੋ ਜਾਂਦਾ ਸਾਡਾ, ਤੜਫ ਪੈਦਾ ਹੋ ਜਾਂਦੀ ਸਾਡੇ ਵਿੱਚ। ਜਿਵੇਂ ਜਿਵੇਂ ਆਪਾਂ ਇਹ ਵਿਰਾਗੀ ਹੋਈ ਜਾਵਾਂਗੇ, ਇਹ ਮਨ ਦੇ ਵਿੱਚ ਤੜਫ ਪੈਦਾ ਹੋਈ ਜਾਏਗੀ, ਤੇ ਫਿਰ ਦੇਰ ਨਹੀਂ ਲੱਗਣੀ ਸਾਨੂੰ ਪ੍ਰਕਾਸ਼ ਹੋਣ ਲੱਗਿਆ। ਪਾਤਸ਼ਾਹ ਤਾਂ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ, ਕਹਿੰਦੇ ਇੱਕ ਪਹਿਰ 3 ਘੰਟੇ ਜੇ ਤੁਸੀਂ ਇਵੇਂ ਸਿਮਰਨ ਕਰਦੇ ਹੋ ਨਾ, ਅਭਿਆਸ ਕਰਦੇ ਹੋ, ਇਸ ਤਰ੍ਹਾਂ ਤੁਸੀਂ ਕੂਕ ਕਰਦੇ ਹੋ, ਤੇ ਮਾਲਕ ਨਿਰੰਕਾਰ ਕਿਰਪਾ ਕਰਦਾ ਹੈ, ਸਾਡੇ ਅੰਦਰ ਜਿਹੜਾ ਇਹ ਸ਼ਬਦ ਦਾ ਨੇਜਾ ਗੱਡ ਦਿੰਦਾ ਹੈ, ਸਾਨੂੰ ਸ਼ਬਦ ਸੁਣਨਾ ਸ਼ੁਰੂ ਹੋ ਜਾਂਦਾ ਹੈ, ਸਾਨੂੰ ਨਾਮ ਸੁਣਨਾ ਸ਼ੁਰੂ ਹੋ ਜਾਂਦਾ ਹੈ, ਸਾਨੂੰ ਉਸ ਮਾਲਕ ਨਿਰੰਕਾਰ ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਗੁਰਮੁਖਾਂ ਨੇ ਆਪਾਂ ਨੂੰ ਗਿਆਨ ਦਿੱਤਾ, ਪਹਿਰ ਸਮਾਹ ਸਮੂਹ ਗਿਆਨ ਹੈ ਆਸਨ ਚੜ੍ਹਿਓ, ਧਰਮ ਤਰਾ ਕਰ ਗਏ ਹੋ, ਭਗਤ ਸੀ ਲਹਿ ਸਾਹਿਬ ਲੜਿਓ, ਪੈ ਨਿਰ ਪਾਓ ਅਟਲ ਸ਼ਬਦ ਗੁਰ ਨੇ ਜਗ ਲਿਓ। ਇਹ ਫਿਰ ਆਪਾਂ ਦੇਖਣਾ ਹੈ, ਜਦੋਂ ਆਪਾਂ ਇੱਕ ਪੈਰ ਇਸੇ ਤਰੀਕੇ ਦੇ ਨਾਲ ਸ਼ਬਦ ਦਾ ਅਭਿਆਸ ਕਰਦੇ ਆ, ਇਹਨਾਂ ਪੰਜਾਂ ਨਾਲ ਯੁੱਧ ਕਰਦੇ ਆ, ਤੇ ਸਾਡੇ ਅੰਦਰ ਉਹ ਨਾਮ, ਉਹ ਸ਼ਬਦ, ਉਹ ਸਹਿਜ ਧੁਨ ਜੋ ਮਾਲਕ ਨਿਰੰਕਾਰ ਦੇ ਮੁੱਖ ਦੀ ਆਵਾਜ਼ ਹੈ, ਜਿਹੜਾ ਪਾਤਸ਼ਾਹ ਕਹਿੰਦੇ ਤੇਰਾ ਮੁੱਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਉਹ ਬਾਣੀ ਪ੍ਰਗਟ ਹੋ ਜਾਂਦੀ ਹੈ। ਇਸ ਕਰਕੇ ਆਪਾਂ ਹੁਣ ਕਈ ਯੁੱਗ ਹੋ ਗਏ ਨੇ ਸਾਨੂੰ, ਕਈ ਜਨਮ ਹੋ ਗਏ ਨੇ, ਇਹ ਜਿਹੜਾ ਮਾਨਸ ਜਨਮ ਸਾਨੂੰ ਪ੍ਰਾਪਤ ਹੋਇਆ, ਇਹਦੇ ਵਿੱਚ ਹੁਣ ਆਪਾਂ ਗੁਰੂ ਦੀ ਮੱਤ ਲੈ ਕੇ ਮਿਲਾਪ ਕਰਨਾ ਮਾਲਕ ਨਿਰੰਕਾਰ ਦੇ ਨਾਲ। ਇਸ ਕਰਕੇ ਆਓ ਫਿਰ ਆਪਾਂ ਵਾਰ ਵਾਰ, ਕਿਉਂਕਿ ਪਾਤਸ਼ਾਹ ਸਾਨੂੰ ਸਮਝਾਉਂਦੇ ਜੇ ਮਾਲਕ ਨਿਰੰਕਾਰ ਨਾਲ ਮਿਲਾਪ ਕਰਨਾ ਹੈ, ਜਿਨ੍ਹਾਂ ਨੇ ਮਿਲਾਪ ਕੀਤਾ ਉਹਨਾਂ ਨੇ ਆਪਾਂ ਨੂੰ ਸਮਝਾ ਦਿੱਤਾ, ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਗੁਰੂ ਦੇ ਸ਼ਬਦ ਦੁਆਰਾ ਮਾਲਕ ਨਿਰੰਕਾਰ ਨਾਲ ਮਿਲਾਪ ਹੋ ਜਾਂਦਾ ਹੈ। ਜਿਹੜਾ ਸਾਡੇ ਵਿਚਾਰ ਨੇ, ਜਿਹੜੇ ਸਾਡੇ ਫੁਰਨੇ ਨੇ, ਜਦੋਂ ਆਪਾਂ ਇਹ ਸ਼ਬਦ ਦਾ ਅਭਿਆਸ ਕਰਦੇ ਹਾਂ, ਜਿਵੇਂ ਪੰਜਵੇਂ ਪਾਤਸ਼ਾਹ ਨੇ ਕੀਤਾ ਹੈ ਤੇ ਸਾਨੂੰ ਸਮਝਾ ਦਿੱਤਾ ਕਿਵੇਂ ਅਸੀਂ ਸ਼ਬਦਾਂ ਵੀ ਗਿਆਨ ਲਿਆ, ਧਨ ਵੀ ਮਿਲ ਗਿਆ ਤੇ ਮਾਲਕ ਨਿਰੰਕਾਰ ਨੂੰ ਵੀ ਦੇਖ ਲਿਆ। ਕਿਵੇਂ ਦੇਖਿਆ? ਆਪਾਂ ਨੂੰ ਗੁਰਬਾਣੀ ਨੇ ਸਮਝਾਇਆ, ਕਹਿੰਦੇ ਗੁਰ ਮਿਲ ਜੀਤਾ ਹਰ ਹਰ ਕੀਤਾ ਤੂੰਡੀ ਪੀਤਾ ਭਰਮ ਗੜਾ। ਜਦੋਂ ਅਸੀਂ ਇਹ ਸ਼ਬਦ ਦਾ ਅਭਿਆਸ ਕੀਤਾ ਤਾਂ ਜਿਹੜਾ ਭਰਮ ਦਾ ਗੜ ਹੈ, ਜਿਹੜੇ ਵਿਚਾਰ ਨੇ, ਜਿਹੜੇ ਫੁਰਨੇ ਨੇ, ਇਹ ਖਤਮ ਹੋ ਗਏ।
ਇਹ ਕੂੜ ਦੀ ਪਾਲ ਨੂੰ ਅਸੀਂ ਤੋੜ ਦਿੱਤਾ ਜੇ। ਜਦੋਂ ਇਹ ਭਰਮ ਖਤਮ ਹੋ ਗਿਆ, ਵਿਚਾਰ ਖਤਮ ਹੋ ਗਏ, ਕੂੜ ਦੀ ਪਾਲ ਟੁੱਟ ਗਈ, ਤੇ ਆਪਾਂ ਨੂੰ ਗੁਰਬਾਣੀ ਨੇ ਸਮਝਾ ਰਹੇ ਨੇ, ਗੁਰਮਿਲ ਜੀਤਾ ਹਰ ਹਰ ਕੀਤਾ ਟੁੱਟੀ ਪੀਤਾ ਭਰਮ ਗੜਾ, ਪਾਇਆ ਖਜ਼ਾਨਾ ਬਹੁਤ ਨਿਧਾਨਾ, ਹਰ ਸਾਨਤ ਮੇਰੀ ਆਪ ਖੜਾ। ਵੀ ਉਹ ਤਾਂ ਸਾਡੇ ਨੇੜੇ ਆ, ਕਿਉਂ ਨਹੀਂ ਦਿਸਦਾ ਇਹ ਵਿਚਾਰਾਂ ਦਾ ਪਰਦਾ ਆ ਗਿਆ, ਕਿਉਂ ਨਹੀਂ ਦਿਸਦਾ ਇਹ ਭਰਮ ਦਾ ਪਰਦਾ ਆ ਗਿਆ। ਇਸ ਭਰਮ ਦੇ ਪਰਦੇ ਨੂੰ ਵੀ ਅਸੀਂ ਪਾਸੇ ਕਰਨਾ, ਇੱਕ ਉਹ ਜਿਹੜਾ ਗੜ ਹੈ ਨਾ ਇਹਨੂੰ ਵੀ ਆਪਾਂ ਤੋੜਨਾ। ਜਿਵੇਂ ਜਿਵੇਂ ਹੁਣ ਆਪਾਂ ਇਹ ਅਭਿਆਸ ਕਰਾਂਗੇ, ਗੁਰੂ ਦਾ ਮੰਤਰ ਦ੍ਰਿੜ ਕਰਾਂਗੇ, ਸਾਡੇ ਵਿਚਾਰ ਖਤਮ ਹੋ ਜਾਣਗੇ, ਤੇ ਸੁਣਾਂਗੇ ਵੀ ਤੇ ਦੇਖਾਂਗੇ ਵੀ। ਆਓ ਸਾਰੇ ਬੜਾ ਆਪਾਂ ਇੱਕ ਮੰਗਤੇ ਦੀ ਨਿਆਈ ਆਪਾਂ ਕੂਕ ਕਰਨੀ ਆ, ਆਵਾਜ਼ ਦੇਣੀ ਆ, ਤਾਂ ਕਿ ਮਾਲਕ ਨਿਰੰਕਾਰ ਸੁਣ ਕੇ ਸਾਨੂੰ ਅੰਦਰ ਬੁਲਾਏ ਤੇ ਆਪਾਂ ਨੂੰ ਦਾਨ ਦੇ ਦੇ, ਆਪਾਂ ਨੂੰ ਧਨ ਦੇ ਦੇ, ਪ੍ਰਾਪਤੀ ਹੋ ਜੇ। ਆਓ ਸਾਰੇ ਕਰੋ ਜੀ Wow.